ऐसी हर स्यों प्रीत कर, अरे हे मेरे मना ऐसी हरि परमेश्वर दे नाल प्रीति कर, जैसी मछली नीर, जिवें जैसी मछली नीर, जिवें मच्छी दा नीर पानी नाल प्यार है, मीन पकड़ फांके और काटो रांद कियो बानी, खंड खंड कर भोजन कीनो तऊ न बिसरियो पानी, जिवें मच्छी मीन मच्छी नू पकड़ लेंदा माहीगीर पकड़न वाला, उनू लिया के हाँक्यो टुकड़े कर दिते, दो फाड़ा कर दित्तियां हन, फिर टुकड़े टुकड़े कर दिता है, फिर उन्हें चिथ के लगाया अन्न बना लिया है, तऊ न बिसरियो पानी। खालसा जी जिहड़ा मच्छी है उन्हू पकड़ के जो बना दिता जाता है ते खाने वाला खा लेंदा है, भावे माघ दे दिन होण जिवें अज संगरांद दा दिन है, बारिश भी भावे पैंदी होवे ते मच्छी खाने वाले बासे चढ़ जावे तां उस वेले नाल दी सवारी नूं पुछदा है ये भाई तो पानी का गिलास लियानी, वो पहला तो ख्याल करता की गल, चित चाहता जो बीमार होना भाई इन दे रही है गिलास, वो दूजे अड्डे जाना फिर पानी मंगता है, नाल दा सवार पुछदा की गल है इनी ठंड है की गल बीमार है, कहिंदा नहीं तैनू पता नहीं मैं मच्छी खाधी है, वो समझ गया कि मच्छी गर्म है वो मरी हुई पानी नालों प्यार अपना छड़दी नहीं। इस तरह खालसा जी महाराज ने मच्छी का नीर पानी नाल प्यार है, इस तरह गुरसिख नूं प्यार कर, पर यह कंगी प्रीत है, मच्छी पानी नाल प्यार करती है पर पानी ने जाके कदे वो दुकानदार की हट्टी नहीं ढाई, माहीगीर का घर नहीं कदे ढाया कि यह मेरे नाल प्यार कर दी, तू मेरी प्यारी नूं इन्ने दुख क्यों दिंदा है, वो उत्थे टिका रहिंदा है, यह एक अंगी प्रीत है। गुरु घर की दो अंगी प्रीत है, मीन पकड़ फंक्यो, मच्छी नूं पकड़ के टुकड़े दफाड़ा कीतियां, पानी ने सहायता नहीं कीती, पर इधर की है जीव रूप मच्छी नूं ओ कौन मती दास, भाई मती दास रूप मच्छी नूं पकड़ लिया है जलाद रूपी माहीगीर ने, पकड़ करके सी ते आरा रख दिता है, दो फाड़े कर दिते है, पर धन श्री गुरु तेग बहादुर साहब जी समुंदर रूप जल रूप ने रत्ती मात्र भी पीड़ नहीं होण दित्ती गी, जप जी साहब का नितनेम दो फाड़ियां विचों पूरा करवा दिता है, दो अंगी प्रीत है, मीन पकड़ फंक्यो और काट्यो, काट दिता बाबा मनी सिंह साहब जी मच्छी रूप नूं टुकड़े टुकड़े कर दिता है जालम ने, उस वेले समुंदर रूप श्री गुरु गोबिंद सिंह साहब सच्चे पातशाह जी ने अपने प्यार ते कृपा करके खालसा जी बंद बंद कटवाउण दे बावजूद भी सुखमनी साहब का पाठ पूरा करवा दिता, पीड़ नहीं लगन दित्ती, मीन पकड़ काट्यो, मीन पकड़ फांक्यो और काट्यो रांध कियो बहु बानी, रिण दिता भाई दयाला जी नूं दिल्ली दे विच उबल के देगे विच, श्री गुरु तेग बहादुर साहब सच्चे पातशाह जी ने जल रूप में रत्ती मात्र सेक नहीं लगन दिता, भाव पीड़ नहीं प्रतीत होने दित्ती, सुखमनी साहब का पाठ करवा दिता है, रांध कियो बहु बानी, खंड खंड कर भोजन कीनो तऊ न बिसरियो पानी, खंड खंड चित चित के भाई शबेक सिंह ते शाहबाज सिंह दा यह चरखड़ी चरखड़ी रूप दंदियां दे नाल भोजन बना दिता है, खा गए चरखड़ी दे दंदे, पर परमेश्वर दा प्रेम रूप नाम रूपी पानी नहीं विसरिया भुलिया, ऐसी कृपा गुरु गोबिंद सिंह साहब सच्चे पातशाह ने कीती है, हे गुरसिख एहो जिहा प्रेम कर तू, जिवें मच्छी पानी दे नाल प्यार करदी है ऐसा प्यार कर, ज्यों अद को जिवें बहुता पानी होवे त्यों घना सुख मानदी है मच्छी, मन ताने सात शरीर, थोड़ा मन भी तन भी शरीर भी सारा शांति सहित हो जाता, फिर पड़े पंक्ति ज्यों ज्यों अद को त्यों सुख घना, जिवें जिवें अद को बहुता प्रेम रूपी जल प्राप्त हुंदा, प्रेम उत्पन्न हुंदा है, प्रेम का उत्पन्न होने रूप जिवें जिवें बहुता जल वधदा है आनंद प्राप्त हुंदा, घणो सुख सुख घणो बहुता सुख प्राप्त हुंदा, जिवें जिवें प्रेम रूपी जल उत्पन्न हुंदा है तिवें तिवें आत्मा आनंद रूप घणो सुख बहुता मिलदा है सिख रूप मच्छी नूं, मन तन शांत शरीर, उहनां दा मन भी ते तन भी ते शरीर भी शांत हो जांदा है, मन तन शांत शरीर तन नाम दा पुत्र दा गुरसिख पुत्र दा मन भी ते शरीर भी यह शांत हो जांदा है, ते मन कारण दे तन सूखम दे शरीर सथूल दे यह भी उन्हां दा शांत हो जांदा है, ते मन तन शांत शरीर जिवें बहुता प्रेम रूपी जल उत्पन्न हुंदा है तिवें तिवें आत्मा आनंद रूपी सुख बहुता मिलदा है,
ਉਹਨਾਂ ਦਾ ਮਨ ਤਨ ਨਾਲ ਪਿਆਰ ਦਾ ਹੁੰਦਾ ਹੈ। ਪਿਆਰ ਵਿੱਚ ਆ ਕਰਕੇ ਮਨ ਤੇ ਸਰੀਰ ਸ਼ਾਂਤ ਹੋ ਜਾਂਦਾ ਹੈ। ਸਰੀਰ ਗੁਰਸਿੱਖ ਪੁੱਤਰ ਦਾ ਮਨ ਤੇ ਸਰੀਰ ਸ਼ਾਂਤ ਹੁੰਦਾ ਹੈ ਤੇ ਮਨ ਕਾਰਨ ਦੇ, ਤਨ ਸੂਖਮ ਦੇ, ਸਰੀਰ ਸਥੂਲ ਦੇ, ਇਹ ਉਹਨਾਂ ਦਾ ਸ਼ਾਂਤ ਹੋ ਜਾਂਦਾ ਹੈ। ਪਿਆਰ ਵਿੱਚ ਮਨ ਤੇ ਤਨ ਸਰੀਰ ਸ਼ਾਂਤ ਹੋ ਜਾਂਦਾ ਹੈ। ਭਾਈ ਜਿਵੇਂ ਜਲ ਤੋਂ ਬਿਨਾਂ ਘੜੀ ਮਾਤਰ ਵੀ ਮੱਛੀ ਨਹੀਂ ਜਿਉਂਦੀ ਹੁੰਦੀ। ਰੱਬ ਜਾਣੇ ਅਬ ਪੀਰ, ਉਹ ਮੱਛੀ ਤਾਂ ਜਿਉਂਦੀ ਨਹੀਂ ਹੁੰਦੀ, ਬਸ ਪਾਣੀ ਨੀ ਆਣ ਕੇ ਕਦੇ ਸਹਾਇਤਾ ਨੀ ਕੀਤੀ। ਪਰਮੇਸ਼ਰ ਤਾਂ ਭਾਈ ਭਰਾ ਜਾਣ ਅਬ ਪੀਰ, ਹਿਰਦੇ ਦੀ ਪੀੜਾਂ ਨੂੰ ਜਾਣਦਾ ਗੁਰਸਿੱਖ ਦੇ ਨੂੰ। ਇੱਕ ਦਿਨ ਮੱਛੀ ਦੀ ਸਾਖੀ ਆਉਂਦੀ ਹੈ, ਮੱਛੀ ਕਹਿਣ ਲੱਗੀ ਕੱਛੂ ਕੁੰਮੇ ਨੂੰ ਤੇ ਮੈਨੂੰ ਪਾਣੀ ਤਾਂ ਵਿਖਾ ਕਿਤੇ। ਕਹਿਣ ਲੱਗਾ ਅੱਛਾ, ਮੈਂ ਕਹਿਣ ਲੱਗਾ ਵਿਖਾਵਾਂਗਾ। ਇੱਕ ਦਿਨ ਦਾ ਟਾਈਮ ਹੋਇਆ ਤੇ ਕਿਨਾਰੇ ਤੇ ਆ ਕੇ ਕਹਿਣ ਲੱਗਾ ਮੇਰੀ ਖੋਪੜੀ ਦੇ ਉੱਪਰ ਬੈਠ ਜਾ ਤੇ ਮੈਂ ਤੈਨੂੰ ਵਿਖਾਉਂਦਾ ਪਾਣੀ। ਚੜਾ ਕੇ ਆਪਣੀ ਖੋਪੜੀ ਉੱਪਰ ਚਲਾ ਕੇ ਮਾਰੀ ਬਰੇਤੀ ਵਿੱਚ ਮੱਛੀ, ਜਦੋਂ ਸੁੱਟ ਦਿੱਤੀ ਲੱਗੀ ਤੜਫਣ, ਬਾਕੀ ਸਵਾਇਕ ਸਵਾਸ ਹੀ ਰਹਿ ਗਏ। ਖਿੱਚ ਕੇ ਖੰਭ ਤੋਂ ਪਕੜ ਕੇ ਪਾਣੀ ਵਿੱਚ ਲੈ ਆਉਂਦੀ। ਜਦੋਂ ਹੋਸ਼ ਆਈ ਕੱਛੂ ਕੁੰਮਾ ਕਹਿਣ ਲੱਗਾ ਵੇਖ ਲਿਆ ਪਾਣੀ? ਕਹਿਣ ਲੱਗੀ ਵੀ ਤੂੰ ਤਾਂ ਮਾਰ ਹੀ ਦਿੱਤਾ ਸੀ ਮੈਨੂੰ, ਚੰਗਾ ਪਾਣੀ ਵਿਖਾਇਆ। ਕਹਿਣ ਲੱਗਾ ਭੁੱਲੜੇ, ਇਹੀ ਤੇਰਾ ਜੀਵਨ ਹੈ ਜਿਹਨੂੰ ਤੂੰ ਭੁਲਾਈ ਬੈਠੀ ਹੈ, ਵਿੱਚ ਰਹਿੰਦੀ ਵੀ ਜਾਣਦੀ ਨਹੀਂ। ਇਸੇ ਤਰ੍ਹਾਂ ਜਿੰਦ ਰੂਪ ਤਾਂ ਮੱਛੀ ਹੈ ਤੇ ਕਸਮ, ਸੋ ਜਿਹੜਾ ਕਠੋਰ ਮਨ ਹੈ ਇਹ ਕੱਛੂ ਕੁੰਮਾ ਹੈ, ਤੇ ਪਦਾਰਥਾਂ ਦੇ ਮੋਹ ਰੂਪੀ ਇਹ ਬਰੇਤੀ ਹੈ। ਤੇ ਸੋ ਖਾਲਸਾ ਜੀ, ਇਹ ਮਨ ਕਠੋਰ ਕੱਛੂ ਕੁੰਮੇ ਨੂੰ ਜਿਸ ਵੇਲੇ ਜਿੰਦ ਰੂਪ ਮੱਛੀ ਨੇ ਕਿਹਾ ਕਿ ਮੈਨੂੰ ਪ੍ਰੇਤ ਰੂਪੀ ਪਾਣੀ ਦੀ ਪ੍ਰਾਪਤੀ ਦੱਸ, ਉਸ ਵੇਲੇ ਕਠੋਰ ਮਨ ਰੂਪ ਕੱਛੂ ਕੁੰਮੇ ਨੇ ਆਪਣੇ ਉੱਪਰ ਬਿਠਾ ਕਰਕੇ ਜੀਵ ਰੂਪ ਮੱਛੀ ਨੂੰ, ਜਿੰਦ ਰੂਪ ਮੱਛੀ ਨੂੰ ਸੁੱਖ ਸੰਗਤਾ ਦੀ ਪ੍ਰਾਪਤੀ ਰੂਪ ਇਹ ਬਰੇਤੀ ਦੇ ਉੱਪਰ ਚਲਾ ਕੇ ਸੁੱਟ ਦਿੱਤਾ। ਜਿਸ ਵੇਲੇ ਜੀਵਨ ਜਿਹੜਾ ਸੱਚਾ ਸੀ ਉਹ ਕਸੰਗੀਆਂ ਦੀ ਕੁਸੰਗਤ ਕਰਕੇ ਗਲਣ ਲੱਗਾ, ਤੜਫਣ ਲੱਗਾ, ਮਨ ਅਸ਼ਾਂਤ ਹੋਣ ਲੱਗਾ, ਉਸ ਵੇਲੇ ਜਿੰਦ ਰੂਪ ਜਿਹੜਾ ਮੱਛੀ ਤੜਫਣ ਲੱਗੀ। ਸੋ ਇਹਦੀ ਖਾਲਸਾ ਦੀ ਬਿਰਤੀ ਰੂਪ ਪੰਖ ਨੂੰ ਪਕੜ ਕਰਕੇ, ਸੋ ਇਸ ਕੱਛੂ ਕੁੰਮੇ ਨੇ ਜਦੋਂ ਖਿੱਚ ਕੇ ਪ੍ਰੇਮ ਰੂਪੀ ਪਾਣੀ 'ਚ ਫੇਰ ਲਿਆਂਦਾ ਤਾਂ ਉਸ ਵੇਲੇ ਕਹਿਣ ਲੱਗਾ ਇਹ ਕੱਛੂ ਕੁੰਮਾ ਮਨ ਕੇ ਵੇਖ ਲਿਆ ਪਾਣੀ? ਕਹਿਣ ਲੱਗੀ ਚੰਗਾ ਪਾਣੀ ਵਿਖਾਉਣ ਲੱਗਾ, ਇੱਕ ਸੰਗੀਆਂ ਦੀ ਇੱਕ ਸੰਗਤ ਵਿੱਚ ਸੁੱਟ ਕੇ ਬੇੜਾ ਗਰਕ ਕਰ ਦੇਣ ਲੱਗਾ ਸੀ। ਐਸਾ ਹੈ ਜਿਹੜਾ ਪਾਣੀ ਹੈ ਇਹਦੇ ਬਿਨਾਂ ਮੱਛੀ ਜਿਉਂਦੀ ਨਹੀਂ ਰਹਿ ਸਕਦੀ। ਬਿਨ ਜਲ ਘੜੀ ਮਾਤਰ ਜਿਉਂਦੀ ਤਾਂ ਨਹੀਂ ਰਹਿੰਦੀ ਮੱਛੀ ਪਾਣੀ ਬਿਨਾਂ, ਪਰ ਪਾਣੀ ਨੇ ਸਹਾਇਤਾ ਨਹੀਂ ਕੀਤੀ। ਤੇ ਜਿਹੜਾ ਜਗਿਆਸੂ ਰੂਪ ਮੱਛੀ ਹੈ ਉਹ ਪਰਮੇਸ਼ਰ ਦੇ ਪ੍ਰੇਮ ਰੂਪੀ ਜਲ ਤੋਂ ਬਗੈਰ ਘੜੀ ਵੀ ਨਹੀਂ ਜਿਉਂਦਾ ਰਹਿ ਸਕਦੀ। ਜਿੰਦ ਰੂਪ, ਜਗਿਆਸੂ ਰੂਪ, ਅਭਾਸ਼ ਰੂਪ ਬਿਰਤੀ ਜੋ ਮੱਛੀ ਹੈ ਪਰਮੇਸ਼ਰ ਤੋਂ ਬਿਨਾਂ ਨਹੀਂ ਜਿਉਂਦੀ ਰਹਿ ਸਕਦੀ। ਕਿਉਂ? ਰੱਬ ਜਾਣੇ ਅਬ ਪੀਰ, ਕਿਉਂਕਿ ਪਰਮੇਸ਼ਰ ਅਬ ਹਿਰਦੇ ਦੀ ਪੀੜਾ ਨੂੰ ਜਾਣਦਾ। ਮਨ ਐਸੀ ਹਰ ਸਿਉ ਪ੍ਰੀਤ ਕਰ, ਹੋਰ ਦ੍ਰਿਸ਼ਟਾਂਤ ਦੇ ਕੇ ਕਹਿੰਦੇ ਰੇ ਮੇਰੇ ਮਨ ਐਸੀ ਹਰੀ ਪਰਮੇਸ਼ਰ ਦੇ ਨਾਲ ਪ੍ਰੀਤੀ ਕਰ, ਜੈਸੀ ਚਾਤ੍ਰਿਕ ਮੇਹ, ਜਿਵੇਂ ਚਾਤ੍ਰਿਕ ਮੇਹ ਦੀ ਮੇਹ ਮੀਂਹ ਦੇ ਨਾਲ ਪਿਆਰ ਪ੍ਰੀਤੀ ਹੈ। ਸਰ ਭਰ ਸਰ ਹਰਿਆਵਲੇ, ਸਰ ਸਰੋਵਰ ਭਰ ਜਾਂਦੇ ਹਨ, ਥਲ ਖੁਸ਼ਕ ਸਥਾਨ ਵੀ ਸਰ ਭਰ, ਸਰ ਸਰੋਵਰ ਭਰ ਜਾਂਦੇ ਹੈ, ਥਲ ਹਰਿਆਵਲੇ, ਥਲ ਜਿਹੜੇ ਖੁਸ਼ਕ ਸਥਾਨ ਹੈ ਉਹ ਹਰੇ ਭਰੇ ਹੋ ਜਾਂਦੇ ਹਨ। ਇੱਕ ਬੂੰਦ ਨਾ ਪਵਾਈ ਕੇ, ਪਰ ਜੇ ਇੱਕ ਬੂੰਦ ਨਛੱਤਰ ਦੀ ਵਰੀ ਹੋਈ ਸਮਾਂਤੀ ਬੂੰਦ ਨਾ ਪਵੇ ਤਾਂ ਕਿ ਕਿਸ ਕੰਮ ਆ? ਉਹਦੇ ਸਰੋਵਰ ਭਰੇ ਹੋਏ, ਸਮੁੰਦਰ ਭਰੇ ਹੋਏ, ਨਦੀਆਂ ਨਾਲੇ ਭਰੇ ਹੋਏ, ਹਰੇ ਭਰੇ ਥਾਂ ਜਿਹੜੇ ਹੋ ਗਏ ਹੈ ਬੰਬੀਹੇ ਦੇ ਕਿਸੇ ਵੀ ਕੰਮ ਨਹੀਂ। ਕੀ ਹਾਲਤ ਹੁੰਦੀ ਹੋਈ ਅੱਗੇ ਪੜ੍ਹ ਦੋ ਇੱਕ ਦਿਨ। ਕਰਮ ਮਿਲੈ ਸੋ ਪਾਈਐ, ਕਰਮ ਮਿਲੈ ਸੋ ਪਾਈਐ, ਸੋ ਕਰਮ ਮਿਲੈ ਸੋ ਪਾਈਐ। ਜੇ ਭਾਈ ਕਰਮ ਬਖਸ਼ਿਸ਼ ਪਰਮੇਸ਼ੁਰ ਕਰੇ ਤਾਂ ਉਹਦੀ ਪ੍ਰਾਪਤੀ ਹੁੰਦੀ ਹੈ, ਤਾਂ ਉਸ ਨੂੰ ਪਾਈਦਾ ਸਵੰਤੀ ਬੂੰਦ ਨੂੰ। ਕਿਰਤ ਪਇਆ ਸਿਰ ਦੇਹ, ਤੇ ਜੇ ਨਹੀਂ ਮਿਲਦਾ ਤਾਂ ਕਿਰਤ ਪਇਆ ਸਿਰ ਦੇਹ, ਜਿਹੋ ਜਿਹਾ ਕਿਰਤ ਲੇਖ ਪਿਆ ਮੱਥੇ ਤੇ ਉਹੋ ਜਿਹਾ ਸਿਰ ਦੇ ਦਿੰਦਾ ਹੈ। ਬੱਦਲ ਜਿਸ ਵੇਲੇ ਵਰਸਦਾ, ਸਰੋਵਰ ਸੋ ਇਸੇ ਤਰ੍ਹਾਂ ਛੱਪੜ, ਨਦੀਆਂ ਨਾਲੇ ਇਹ ਸਾਰੇ ਭਰ ਜਾਂਦੇ ਹੈ, ਧਰਤੀ ਹਰੀ ਭਰੀ ਹੋ ਜਾਂਦੀ ਹੈ, ਪਰ ਉਹ ਸਵਾਤੀ ਬੂੰਦ ਨਛੱਤਰ ਦੀ ਵਰੀ ਹੋਈ ਜਦੋਂ ਤੱਕ ਪ੍ਰਾਪਤ ਨਹੀਂ ਹੁੰਦੀ, ਤਦੋਂ ਤੱਕ ਉਹਨੂੰ ਕੁਝ ਪ੍ਰਾਪਤ ਨਹੀਂ ਹੁੰਦਾ। ਉਹ ਧੂੰਏ ਦੇ ਬੱਦਲਾਂ ਵਿੱਚ ਉੜਦਾ ਉੜਦਾ ਜਾ ਪ੍ਰਵੇਸ਼ ਹੁੰਦਾ ਹੈ, ਤੇ ਧੂੰਏ ਦੇ ਬੱਦਲਾਂ ਨੂੰ ਸੱਚੇ ਮੰਨ ਕੇ ਜੋ ਪ੍ਰਵੇਸ਼ ਹੁੰਦਾ ਹੈ ਤਾਂ ਉਹ ਅੱਖਾਂ ਵਿੱਚ ਪੈਣ ਤੋਂ ਉਹਦੀਆਂ ਅੱਖਾਂ ਚੁੰਝਿਆ ਜਾਂਦੀਆਂ ਹਨ, ਚੁੰਝਾਉਣੇ ਕਰਕੇ ਉਹ ਅੰਨਾ ਹੋ ਜਾਂਦਾ ਹੈ।
ਅੰਨਾ ਹੋਣ ਤੋਂ ਜਿਹੜੀਆਂ ਭੱਠੀਆਂ ਬਲਦੀਆਂ ਉਹਦੇ ਵਿੱਚ ਡਿੱਗ ਕਰਕੇ ਉਹ ਸੜ ਜਾਂਦਾ ਹੈ। ਜਿਹੜਾ ਮੱਥੇ ਤੇ ਲੇਖ ਲਿਖਿਆ ਉਹਦਾ ਭੋਗਣਾ ਪੈਂਦਾ ਹੈ, ਸੁਆਂਤੀ ਬੂੰਦ ਤੋਂ ਬਿਨਾਂ ਦੁਖੀ ਹੁੰਦਾ ਹੈ। ਇਹੋ ਜਿਹੀ ਹਾਲਤ ਸਿੱਖ ਵਾਹਿਗੁਰੂ ਜੀਵ ਦੀ ਹੁੰਦੀ ਹੈ, ਉਹ ਸੁਣੋ ਕਿਵੇਂ ਹੁੰਦੀ ਹੈ। ਦੋਵੇਂ ਪੰਕਤੀਆਂ ਪੜ੍ਹੋ। ਸਰ ਪਰ ਰੇਮਨ ਐਸੀ ਹਰਸਿਓ ਪ੍ਰੀਤ ਕਰ, ਰੇਮਨ ਹੈ ਜਗਿਆਸੂ ਸਿੱਖ ਰੂਪ, ਐਸੀ ਹਰੀ ਦੇ ਨਾਲ ਪ੍ਰੀਤੀ ਕਰ ਜੀਵ ਰੂਪ, ਐਸੀ ਚਾਤ੍ਰਿਕ ਮੇਹ, ਜਿਵੇਂ ਚਾਤ੍ਰਿਕ ਮੇਹੇ ਦੀ ਮੇਹ ਮੀਂਹ ਦੇ ਨਾਲ ਪ੍ਰੀਤੀ ਹੁੰਦੀ ਹੈ। ਹੇ ਸਿੱਖ ਰੂਪ ਵਿਵੀਹੇ, ਬਦਲ ਰੂਪ ਸਤਿਗੁਰਾਂ ਦੇ ਨਾਲ ਐਸੀ ਪ੍ਰੀਤੀ ਕਰ ਲਾਈ। ਸਰ ਭਾਵੇਂ ਵੇਦਾਂ ਰੂਪੀ ਇਹ ਸਰੋਵਰ ਭਰੇ ਹੋਏ ਹਨ, ਛੇ ਸ਼ਾਸਤਰਾਂ ਰੂਪੀ ਨਲ ਭਰੇ ਹੋਏ ਹਨ, ਸੋ ਇਹ ਭਾਵੇਂ ਸੋ ਉਪਨਿਸ਼ਦਾਂ ਤੇ ਸਿਮਰਤੀਆਂ ਰੂਪ ਇਹ ਨਦੀਆਂ ਭਰੀਆਂ ਹੋਈਆਂ ਹਨ। ਇੱਕ ਬੂੰਦ ਨਾ ਪਵਾਈ ਕੇ ਪਰ ਨਛੱਤਰ ਦੀ ਵਰੀ ਹੋਈ, ਸੋ ਉਪਦੇਸ਼ ਰੂਪ ਇਹ ਸਵਾਂਤੀ ਬੂੰਦ ਜਦੋਂ ਤੱਕ ਪ੍ਰਾਪਤ ਨਹੀਂ ਹੁੰਦੀ ਕਿਸ ਕੰਮ ਹੈ। ਵੇਦਾਂ ਦਾ ਸਮੁੰਦਰ ਰੂਪੇ ਪਾਣੀ, ਸੋ ਉਪਨਿਸ਼ਦਾਂ ਤੇ ਸ਼ਾਸਤਰ ਸਿਮਰਤੀਆਂ ਦਾ ਨਦੀਆਂ ਰੂਪ ਪਾਣੀ, ਸੋ ਖਾਲਸਾ ਜੀ ਕਿਸ ਕੰਮ ਹੈ। ਛੇ ਸ਼ਾਸਤਰਾਂ ਦਾ ਨਾਲਿਆ ਰੂਪ ਪਾਣੀ ਵਿਚਾਰ ਰੂਪ ਇਹ ਕਿਸੇ ਵੀ ਕੰਮ ਨਹੀਂ। ਜਗਿਆਸ ਰੂਪ ਮਮੀਹੇ ਦੇ ਜਦੋਂ ਤੱਕ ਬਦਲ ਸਰੂਪ ਸਤਿਗੁਰਾਂ ਦੇ ਪਾਸੋਂ ਨਛੱਤਰ ਦੀ ਵਰਨੀ ਕਿਹੜੀ ਜਿਹੜੀ ਉਚਾਰਨ ਹੈ, ਉਚਾਰਨ ਰੂਪ ਸਵਾਂਤੀ ਬੂੰਦ ਜਦੋਂ ਤੱਕ ਧਾਰਨ ਕਰਨ ਰੂਪ ਪ੍ਰਾਪਤ ਨਹੀਂ ਹੁੰਦੀ ਕਿਸ ਕੰਮ ਹੈ। ਬਾਕੀ ਦੀਆਂ ਵਿਚਾਰਾਂ ਕਰਮ ਮਿਲੇ ਸੋ ਪਾਈ, ਜੇ ਬਖਸ਼ ਹੋਵੇ ਤਾਂ ਮਿਲੇ ਫਿਰ ਪ੍ਰਾਪਤ ਕਰੀਦਾ ਭਾਈ, ਕਿਰਤ ਪਿਆ ਸਿਰ ਦੇ ਤੇ ਜੇ ਨਹੀਂ ਤਾਂ ਜਦੋਂ ਤੱਕ ਬਦਲ ਸਰੂਪ ਸਤਿਗੁਰਾਂ ਦੇ ਪਾਸੋਂ ਉਚਾਰੀ ਹੋਈ ਸਵਾਂਤੀ ਬੂੰਦ ਉਪਦੇਸ਼ ਰੂਪ ਧਾਰਨ ਕਰਨ ਨੂੰ ਪ੍ਰਾਪਤ ਨਹੀਂ ਹੁੰਦੀ, ਤਦੋਂ ਤੱਕ ਜੀਵ ਰੂਪ ਬਮੀਹਾ ਉੱਡ ਕਰਕੇ ਪਖੰਡੀਆਂ ਦੀਆਂ ਜਿਹੜੇ ਪਖੰਡੀ ਲੋਕ ਹਨ ਉਹ ਵੀ ਬੱਦਲਾਂ ਦੀ ਤਰ੍ਹਾਂ ਆਪਣਾ ਦੰਭ ਪਸਾਰਦੇ ਹੈ। ਉਹਨਾਂ ਦੀ ਜਿਹੜਾ ਧੂੰਆਂ ਕਿਹੜਾ ਹੈ, ਜਿਹੜਾ ਪਖੰਡ ਦਾ ਪਸਾਰਾ ਕਰਨਾ ਹੈ, ਇਹ ਦੰਭ ਦੇ ਪਸਾਰੇ ਰੂਪ ਧੂੰਏ ਵਿੱਚ ਜੀਵ ਰੂਪ ਬਮੀਹਾ ਜਦੋਂ ਜਾ ਪ੍ਰਵੇਸ਼ ਹੁੰਦਾ ਹੈ ਉਹ ਬਨੌਤੀ ਵਿਖਾਵਾ ਰੂਪ ਧੂੰਆਂ ਵਿਰਾਗ ਤੇ ਵਿਵੇਕ ਰੂਪੀ ਨੇਤਰਾਂ ਵਿੱਚ ਜਦੋਂ ਜੀਵ ਰੂਪ ਮਵੀਹੇ ਦੇ ਪੈਂਦਾ ਹੈ ਚੰਦੇ ਆ ਜਾਂਦੀਆਂ, ਅੰਨਾ ਹੋ ਜਾਂਦਾ ਹੈ, ਬਾਕੀ ਪਾਸੇ ਧਿਆਨ ਹੀ ਨਹੀਂ ਦਿੰਦਾ, ਉਹਨਾਂ ਦੇ ਪਖੰਡ ਵਿੱਚ ਫਸ ਜਾਂਦਾ ਹੈ। ਤੇ ਜਿੱਥੇ ਖਾਲਸਾ ਦੇ ਭੱਠੀਆਂ ਲਾਈਆਂ ਹੁੰਦੀਆਂ, ਸਿੰਘਾਸਨ ਬਣੇ ਹੁੰਦੇ ਹੈ, ਉਹਨਾਂ ਦੇ ਪਾ ਜਾ ਜਾ ਕੇ ਮੱਥੇ ਟੇਕਣ ਰੂਪ, ਗੁਰੂ ਤੋਂ ਬੇਮੁੱਖ ਹੋਣ ਰੂਪ, ਉਹਨਾਂ ਦੇ ਪਖੰਡ ਰੂਪੀ ਭੱਠੀ ਵਿੱਚ ਪੈ ਕਰਕੇ ਪਖੰਡ ਰਚਨਾ ਭੱਠੀ ਕੋਲਾ ਵਿਖਾਵਾ ਲੋਕਾਂ ਨੂੰ ਵਿਖਾਉਣਾ, ਇਹ ਧੂੰਆਂ ਵਿਖਾਵੇ ਰੂਪੀ ਧੂੰਏ ਚ ਫਸ ਗਏ, ਫਸ ਕੇ ਤੇ ਪਖੰਡ ਰੂਪੀ ਭੱਠੀ ਚ ਪੈ ਕੇ ਜੀਵ ਰੂਪ ਬੰਬੀਹਾ ਆਪਣੇ ਆਪ ਨੂੰ ਉਹਦੇ ਵਿੱਚ ਹੀ ਸਾੜ ਲੈਂਦਾ ਹੈ, ਪੱਲੇ ਕੱਖ ਨਹੀਂ ਪੈਂਦਾ ਗਾ। ਐਸੀ ਹਾਲਤ ਆਉਂਦੀ ਹੈ ਪੂਰਨ ਗੁਰੂ ਬ੍ਰਹਮ ਪਰਮੇਸ਼ਰ ਬਦਲ ਰੂਪ ਤੇ ਉਪਦੇਸ਼ ਰੂਪੀ ਸਵਾਂਤੀ ਬੂੰਦ ਨੂੰ ਧਾਰਨ ਕਰਨ ਰੂਪ ਪ੍ਰਾਪਤੀ ਤੋਂ ਬਗੈਰ ਐਸੀ ਹਾਲਤ ਖਾਲਸਾ ਜੀ ਹੁੰਦੀ ਹੈ। ਇਸ ਵਾਸਤੇ ਜਿਹੋ ਜਿਹੀ ਬੰਬੀਹੇ ਦੀ ਬਦਲ ਦੇ ਨਾਲ ਪ੍ਰੀਤੀ ਹੈ, ਇਹੋ ਜਿਹੀ ਪੂਰਨ ਗੁਰੂ ਪਰਮੇਸ਼ਰ ਬਦਲ ਦੇ ਨਾਲ ਪ੍ਰੀਤੀ ਪਾ ਲੈ ਹੈ ਮਨ ਸਵਾਂਤੀ ਬੂੰਦ ਵਿੱਚ ਗੌਣ ਹੈ। ਖਾਲਸਾ ਜੀ ਸਵਾਂਤੀ ਬੂੰਦ ਜੇ ਬੇਰੀ ਤੇ ਟਾਹਲੀ ਤੇ ਪੈ ਜਾਵੇ ਤਾਂ ਉਹਦੇ ਚ ਚੰਨੇ ਪੈਦਾ ਕਰ ਦਿੰਦੀ ਹੈ, ਜੇ ਕੇਲੇ ਤੇ ਪੈ ਜਾਵੇ ਕਪੂਰ ਪੈਦਾ ਕਰ ਦਿੰਦੀ ਹੈ, ਜੇ ਕਲਵੀ ਧਰਤੀ ਦੀ ਪੈ ਜਾਵੇ ਤਾਂ ਧਰਤੀ ਹਰੀ ਭਰੀ ਹੋ ਜਾਂਦੀ, ਅੰਨ ਦੇਣ ਲੱਗ ਪੈਂਦੀ ਹੈ, ਉੱਗਣ ਲੱਗ ਪੈਂਦੀ ਹੈ। ਜੇ ਗੰਜੇ ਦੇ ਸਿਰ ਚ ਪੈ ਜਾਵੇ ਕੇਸ ਪੈਦਾ ਕਰ ਦਿੰਦੀ ਹੈ, ਤੇ ਜੇ ਸਿੱਪੀ ਵਿੱਚ ਪੈ ਜਾਵੇ ਤੇ ਮੋਤੀ ਪੈਦਾ ਕਰ ਦਿੰਦੀ ਹੈ, ਤੇ ਜੇ ਖਾਲਸਾ ਜੀ ਗਿੱਦੜ ਤੇ ਪੈ ਜਾਵੇ ਤੇ ਉਹ ਹਲਕ ਜਾਂਦਾ ਹੈ, ਤੇ ਜੇ ਸੱਪ ਤੇ ਪੈ ਜਾਵੇ ਤੇ ਫਿਰ ਜ਼ਹਿਰ ਬਹੁਤੀ ਵਧਾ ਦਿੰਦੀ ਹੈ। ਉਹ ਸਵਾਂਤੀ ਬੂੰਦ ਦਾ ਕੋਈ ਗੁਨਾਹ ਨਹੀਂ, ਗੁਨਾਹ ਹੈ ਤੇ ਕੇਵਲ ਧਾਰਨ ਸ਼ਕਤੀ ਦਾ ਹੈ। ਇਸੇ ਤਰ੍ਹਾਂ ਬਦਲ ਸਰੂਪ ਤਾਂ ਸਤਿਗੁਰੂ ਜੀ ਕਥਾ ਤੇ ਕੀਰਤਨ ਰੂਪ ਹੈ ਸਵਾਂਤੀ ਬੂੰਦ, ਇਹ ਜੇ ਤਾਂ ਜਿਹੜੇ ਨਿਮਰਤਾ ਵਾਲੇ ਹਨ ਬੇਰੀ ਤੇ ਟਾਹਲੀ ਦੀ ਤਰ੍ਹਾਂ, ਨਿਮਰਤਾ ਵਾਲੇ ਸੁਣ ਲੈਣ ਆਪਣੇ ਹਿਰਦੇ ਧਾਰਨ ਕਰ ਲੈਣ ਤਾਂ ਭਗਤੀ ਰੂਪ ਚੰਦਨ ਪੈਦਾ ਕਰ ਦਿੰਦੀ ਹੈ ਸਤਿਗੁਰੂ ਦੀ ਕਥਾ ਤੇ ਕੀਰਤਨ ਰੂਪ ਸਵਾਂਤੀ ਬੂੰਦ ਨਿਮਰਤਾ ਵਾਲਿਆਂ ਦੇ। ਤੇ ਜੇ ਭਾਈ ਪ੍ਰੇਮ ਵਾਲਿਆਂ ਦੇ ਹਿਰਦੇ ਰੂਪੀ ਪੱਤਰੇ ਤੇ ਪੈ ਜਾਵੇ, ਵਾਹਿਗੁਰੂ ਕੋਮਲ ਮਨਾਂ ਵਾਲਿਆਂ ਦੇ ਹਿਰਦੇ ਰੂਪੀ ਪੱਤਰੇ ਤੇ ਪੈ ਜਾਵੇ, ਜਿਹਨੇ ਨਰਮ ਮਨ ਹੈ ਉਹਨਾਂ ਦੇ ਹਿਰਦੇ ਰੂਪੀ ਪੱਤਰੇ ਤੇ ਪੈ ਕੇ ਪ੍ਰੇਮ ਰੂਪੀ ਕਪੂਰ ਪੈਦਾ ਕਰ ਦਿੰਦੀ ਹੈ, ਜਿਹਨ ਪ੍ਰੇਮ ਕੀ ਉਹ ਤੇ ਨਹੀਂ ਪ੍ਰਾਪਾਇਓ। ਤੇ ਜਿਹਨਾਂ ਦੀ ਬੁੱਧੀ ਰੂਪ ਸਿੱਪੀ ਵਿੱਚ ਪੈ ਜਾਵੇ, ਉਹ ਖਾਲਸਾ ਦੀ ਬੁੱਧੀ ਰੂਪ ਸਿੱਪੀ ਵਿੱਚ ਉਪਦੇਸ਼ ਰੂਪ ਸਵਾਂਤੀ ਬੂੰਦ ਨੂੰ ਲੈ ਕਰਕੇ
ब्रह्म समुद्र रूप में मिल करके वैराग रूपी मोती की प्राप्ति वाले बन जाते, वैराग रूपी मोती पैदा कर दिंदी है उपदेश रूप समांती बूंद, जिन्हां दे अंतशकरण रूपी सिर दे विच निशब्द पुण का गंज पै गया है, जे वह धारण कर लैण तां निष्काम कर्मा की कमाई कराउण रूप एक केस पैदा कर दिंदी है। ऐसी उपदेश रूपी समांती बूंद निर्मोलक है। ते जिन्हां दे खालसा जी अरिदा रूपी कलरी धरती है बेमुख होण रूप, गुरु तो बेमुख होण रूप जिन्हां दी रिदा रूपी धरती कलरी है, जे ओ सुन के कमाउण लग पैण तां खालसा जी रिदे रूपी कलरी धरती दे विच शुभ गुणा रूपी खेती हरी भरी कर दिंदी है। सत संतोख दा धर्म ते विचार आदिक यह गुण धारण होण रूप खेती हरी भरी हो जाती है। ते जिन्हां जिहड़े गिदड़ वर्गे है जे ओह सुन लैण ते ओह सुन के हड़क जांदे है, कथा सुन ली कीर्तन सुन लिया ते पिछों बाहर जाके हड़कना किहड़ा ने निंदा करनी है, निंदा करन उप हड़क जांदे है, इह जी सत्संग छोटा सी, इह सत्संग पिछों आया सी, इह तां अनपढ़ सी, इहनू प्राप्ति क्यों हो गई, इसी बिरती प्रभाकर दे जाणू सी, सानू सार वरात आउंदा सी, सानू भार समर्थ आउंदा सी, सानू विचार वाला पढ़नी आउंदी सी, सिख्या कख नहीं, इहनू एवें बुद्धू नहीं मुखी बना लिया। यह निंदा करन रूप खालसा जी झागी झग सुती जाते, गाला कड़ी जाते, पले पैंदा कख नहीं। ऐसी हालत हुंदी है, हल्के कुत्ते वर्गे बन जाते हैं, जिवें कुत्ते दी पूंछ सीधी हुंदी हल्के दी, एक तो यह निशानी है, दूजा झग सुटदा है, तीजा अमोड़ हुंदा है, ते चौथा खालसा जी वो पानी दे नेड़े नहीं जा सकता। इहो जिहे चार लक्षण यह निंदकां दे बन जाते हैं जिहड़े गिदड़ वर्गे सुभाव वाले है, कुत्ते वर्गा जिन्हां दा जीवन बनिया है। एक तो उन्होंने बिरती रूप जी पूछ है वह हर वे खालसा की सिद्धि रही है, कदे परमेश्वर वाले पासे नहीं जाती। दूजा बेमुख होण रूप, दूजा उन्होंने अमोड़ केड़ा है, जितना मर्जी प्रेम श्रद्धा न बुलाओ उपदेश दो, कहते हम नहीं मानू, असं नहीं थोड़े अख लगना, ना अमृत छकना, ना बाणी पढ़नी है, ना सिक्खी धारण करनी है, ना अमृत वेले उठना है, ना कथा कीर्तन आनंद मानना है, ना गुरु घर की सेवा करनी है। यह कुत्ते वर्गे अमोड़ रेंदे है। झग कि सुटनी है जरा हर वेले होने तो गुण से गुणा वेख के गाला क्ढ़ी जानिया, तो चोर है, यह तो ठग है, ये ट्रंक 72 लाख रुपया है, ये आने बेअदबी हो जाती है, यह कुत्ते वर्गा सुभाव बन जाना, निंदा करी जानी, झग ही सुटी जानी, जिन्हों को खाना पढ़ना पहनना पोथियां लैनिया, तो उन्होंने कहना तो अकल ही नहीं सी, मैं ही हूं खा कखर बना के विखावगा। यह बाणी के तब्दील करने की भी जरूरत रखने वास्ते तुर पैना, यहोजी निंदा के पापी भागी बन जाना, यह कुत्ते वर्गा सुभा है। तो चौथा है जेड़ा पानी के नेड़े नहीं जाना, वो पानी केड़ा गुरु की साध संगत रूपी सरोवर है, प्रेम से नाम रूपी जल का भरया होया, ये कदे लागे नहीं जाना, कहने तो वेलना का काम है, यदा कड़ाह खाने का काम है। सो टेढ़ी पाक टेढ़े चले लागे बीरे खान, भाव भगत काज न कछुआ मेरो काम दीवान, राम बसारियो है अभमान। इन्ना हंकार करते हैं, टेढ़ी भी पग बन लेंगे, जलेबी जहा जूड़ा कर लेंगे, किसी का पुत फड़ा दता, किसी का बिस्कुट खवा के छड़ा दता, कहते कचहरिया ची काम है साडा, तो ऐसे काम में रहना संगत रूपी सरोवर पानी दे कदे लागे ही ना जाना। बूंद संवंती उ है, पर धारण शक्ति गलत होने के कारण खालसा जी दुख भोगते हैं, पर हे मेरे मन जिवें संवंती बूंद के नाल बंबीहे ने प्रीति की है, इस तरह बदल स्वरूप सतगुरु हैं, उपदेश रूप संवंती बूंद है, यह धारण कर लै, इस अपने हृदय रूप कंठ च लंघा लै, फिर ब्रह्म ज्ञान की सिख्या रूप तेन आत्मानंद यह शांति प्राप्त होगी। जिवें मिश्री गुण वाली है, बदम बहुत भारी गुण वाला है, पर जे एक रत्ती मिश्री खोते नूं खवा दी है ते 5 मिंट भी नहीं कटना, मर जाना, पर मारन दे किसे कमियार दा। बदाम बड़े कीमती 180 रुपये हुण किलो है गिरियां, ते खालसा जी जे एक गिरी कौड़ी घोड़े नूं खवा दीए 5 मिंट नहीं कटदा, मर जांदा, पर ओह धारण शक्ति घट होण करके है। सो इस तरह महाराज कहिंदे हन, किरत पया किरत पया सिर दे, इस तरह जिहो जिहा लेख पाया पखंडियां विच जाके सिर दे दिंदे हन, दंबी रे मन ऐसी हर स्यो प्रीत, होर कहिंदे हन रे हे मेरे मन ऐसी हरी दे नाल प्रीति प्यार कर, जैसी जल दुध हो, जिवें जल ते दुध दी प्रीति है, जल जदों दुध विच मिल जांदा है
ਤਾਂ ਦੁੱਧ ਆਪਣੇ ਭਾਅ ਹੀ ਵਕਾ ਦਿੰਦਾ ਹੈ। ਇੰਨਾ ਪਿਆਰ ਕਰਦਾ ਹੈ, ਪਾਣੀ ਦੀ ਕੀਮਤ ਨਹੀਂ ਰਹਿਣ ਦਿੰਦਾ ਹੈਗਾ, ਉਹਨੂੰ ਬਦਲ ਕੇ ਆਪਣੀ ਕੀਮਤ ਵਿੱਚ ਲੈ ਆਉਂਦਾ ਹੈ, 4-5 ਰੁਪਏ ਕਿਲੋ ਵਕਾਉਂਦਾ ਪਾਣੀ ਨੂੰ ਵੀ, ਪਿਆਰ ਕਰਦਾ ਦੁੱਧ ਵਟਣ ਆਪੇ ਖਵੇ ਤੇ ਘੱਟ ਪਾਣੀ ਵੀ ਨੀ ਕਰਦਾ ਗਾ, ਆ ਵਟਣ ਆਪੇ ਖਵੇ। ਅਵਟਣ ਉਬਾਲੇ ਦਾ ਹੈ, ਸੋ ਜਦੋਂ ਉਬਾਲਾ ਆਉਂਦਾ ਦੁੱਧ ਨੂੰ, ਉਸ ਵੇਲੇ ਆਪੇ ਖਵਾ ਨਾਮ ਸਹਾਰਦਾ, ਪਾਣੀ ਆਪਣੇ ਉੱਪਰ ਸਹਾਰਦਾ। ਜਦੋਂ ਤੱਕ ਪਾਣੀ ਦੁੱਧ ਵਿੱਚ ਰਹਿੰਦਾ ਹੈ, ਦੁੱਧ ਤਾਂ ਪਾਣੀ ਨੂੰ ਆਪਣੇ ਭਾਵ ਕਾਉਂਦਾ ਹੈ, ਤੇ ਜਦੋਂ ਅੱਗ ਤੇ ਰੱਖ ਦਿੰਦੇ ਦੁੱਧ ਨੂੰ, ਉਸ ਵੇਲੇ ਪਾਣੀ ਦੀ ਕਦਰ ਕਰਦਾ, ਦੁੱਧ ਨੂੰ ਸੇਕ ਨੀ ਲੱਗਣ ਦਿੰਦਾ ਗਾ, ਉੱਬਣ ਨੀ ਦਿੰਦਾ, ਸੜਨ ਨੀ ਦਿੰਦਾ, ਪੂਰਾ ਵਜਨ ਰੱਖਦਾ ਹੈ, ਸੋ ਆਪਣੇ ਉੱਪਰ ਸੇਕ ਨੂੰ ਸਹਾਰਦਾ। ਦੁੱਧ ਨੂੰ ਖਪਣ ਨਾਸ ਨੀ ਹੋਣ ਦਿੰਦਾ ਗਾ, ਐਸਾ ਪਿਆਰ ਕਰਦਾ ਹੈ ਦੁੱਧ ਦੇ ਨਾਲ। ਦੁੱਧ ਨੇ ਪਿਆਰ ਕੀਤਾ ਪਾਣੀ ਨਾਲ, ਆਪਣੇ ਭਾਵ ਕਾ ਦਿੱਤਾ, ਪਾਣੀ ਨੇ ਪਿਆਰ ਕਰ ਦਿੱਤਾ, ਆਪਣੇ ਆਪ ਨੂੰ ਸਾੜ ਦਿੱਤਾ ਪ੍ਰੇਮ ਵਿੱਚ, ਦੁੱਧ ਨੂੰ ਸੜਨ ਨਹੀਂ ਦਿੱਤਾ। ਤੇ ਜਦੋਂ ਫਿਰ ਪਾਣੀ ਸੜਿਆ ਤੇ ਦੁੱਧ ਨੇ ਪਿਆਰ ਕੀਤਾ, ਉਬਲ ਕਰਕੇ ਭਾਂਡਿਆਂ ਦੇ ਕੰਢਿਆਂ ਉੱਪਰ ਦੀ ਨਿਕਲ ਕੇ ਅੱਗ ਨੂੰ ਸਾੜਨਾ ਕਿਹੜਾ ਜਿਹੜਾ ਬੁਝਾਉਣਾ ਹੈ, ਜਦੋਂ ਦੁੱਧ ਉੱਪਰ ਪੈ ਜਾਂਦੇ ਅੱਗ ਬੁਝ ਜਾਂਦੀ ਹੈ, ਉਸ ਵੇਲੇ ਆਪਣੇ ਪਿਆਰੇ ਪਾਣੀ ਦੇ ਪਿਆਰ ਨੂੰ ਚੇਤੇ ਕਰਕੇ ਕਿ ਇਸ ਅੱਗ ਨੇ ਮੇਰੇ ਪਿਆਰੇ ਨੂੰ ਮੇਰੇ ਨਾਲ ਵਿਛੋੜਿਆ ਹੈ ਤੇ ਸਾੜਨਾ ਚਾਹੁੰਦਾ ਹੈ, ਅੱਗ ਨੂੰ ਬੁਝਾਉਣਾ ਚਾਹੁੰਦਾ ਹੈ, ਉਸ ਵੇਲੇ ਦੁੱਧ ਦਾ ਮਾਲਕ ਹੁੰਦਾ ਹੈ, ਉਹ ਗੜਵੇ ਚੋਂ ਪਾਣੀ ਲੈ ਕੇ ਬਰਤਨ ਚੋਂ ਛਿੱਟੇ ਮਾਰਦਾ ਹੈ, ਫਿਰ ਉਹਦੇ ਵਿਛੜੇ ਹੋਏ ਪਿਆਰੇ ਨੂੰ ਮੇਲ ਦਿੰਦਾ। ਉਹ ਮਹਾਰਾਜ ਇੱਥੇ ਕਹਿੰਦੇ ਨੇ ਆਪੇ ਨਾਮ ਪਾਣੀ ਦਾ, ਆਪੇ ਪਾਣੀ ਨੂੰ ਮੇਲ ਦਿੰਦਾ ਹੈ, ਮੇਲਣ ਵਾਲਾ ਹੋ ਕਰਕੇ ਸੁਣਿਆ ਵਿਛੜੇ ਹੋਏ ਨੂੰ, ਸੱਚ ਵਡਿਆਈ ਦੇ, ਇਹ ਸੱਚੀ ਵਡਿਆਈ ਦਿੱਤੀ ਆ, ਮਿਲਾਪ ਕਰ ਦਿੱਤਾ ਦੋਹਾਂ ਦਾ। ਇਸੇ ਪ੍ਰਕਾਰ ਫੇਰ ਪੜੋ ਸਿੱਖ ਤੇ ਗੁਰੂ ਦਾ, ਰੇ ਮੇਰੇ ਮਨ ਐਸੀ ਹਰੀ ਦੇ ਨਾਲ ਪ੍ਰੀਤੀ ਕਰ, ਜਿਵੇਂ ਜਲ ਤੇ ਦੁੱਧ ਦੀ ਹੈ, ਆਪ ਜਲ ਰੂਪ ਹੋ ਜਾ, ਦੁੱਧ ਬ੍ਰਹਮ ਰੂਪ ਹੈ, ਉਸ ਬ੍ਰਹਮ ਰੂਪੀ ਦੁੱਧ ਦੇ ਵਿੱਚ ਮਿਲ ਜਾ ਜਲ ਰੂਪ ਹੋ ਕਰਕੇ, ਤੂੰ ਆਪਣੇ ਆਪ ਨੂੰ ਜਗਿਆਸਾ ਭਾਵਨਾ ਵਿੱਚ ਲੈ ਆ ਤੇ ਦੁੱਧ ਰੂਪ ਬ੍ਰਹਮ ਸਰੋਵਰ ਦੇ ਵਿੱਚ ਮਿਲਾ ਲੈ, ਆਪਣੇ ਭਾਜ ਤੈਨੂੰ ਬਕਾ ਦੇਵੇਗਾ। ਸੋ ਹਰ ਕੀ ਸੇਵਾ ਹਰ ਕੀ ਵਡਿਆਈ ਹਰ ਭਾਵ ਦੀ ਜਨਕਾ ਜੈਕਾਰ ਕਰਾਈ, ਜਦੋਂ ਹਰ ਵੀ ਪਰਮੇਸ਼ਰ ਨੂੰ ਆਪਣੀ ਵਡਿਆਈ ਭਾਉਂਦੀ ਹੈ, ਉਦੋਂ ਆਪਣੇ ਪਿਆਰੇ ਦੀ ਜੈ ਜੈਕਾਰ ਕਰਵਾ ਦਿੰਦੇ ਹਨ, ਕਿੱਥੇ ਤਾਂ ਆਪ ਲੋਕਾਂ ਨੂੰ ਪੁੱਤਰ ਦੇ ਰਹੇ ਹੈ, ਕਿੱਥੇ ਆਪਣੇ ਘਰ ਵਿੱਚ ਪੁੱਤਰ ਦੀ ਲੋੜ ਹੈ, ਤੇ ਆਪਣੇ ਸੇਵਕ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪਾਸ ਆਪਣੇ ਮਹਿਲ ਮਾਤਾ ਗੰਗਾ ਜੀ ਨੂੰ ਭੇਜ ਦਿੱਤਾ ਹੈ, ਇਸ ਤਰ੍ਹਾਂ ਵਡਿਆਈ ਕਰਾ ਕੇ ਆਪਣੇ ਬਰਾਬਰ ਦੀ ਕੀਮਤੀ ਪਵਾ ਦਿੱਤੀ ਹੈ। ਹਰ ਹਰ ਜਨ ਦੋਈ ਏਕ ਹੈ, ਬੇਬ ਵਿਚਾਰ ਕਿਛ ਨਾ ਹੈ, ਜਲ ਤੇ ਉਪਜ ਤਰੰਗ ਜਿਓ ਜਲ ਹੀ ਵਿਕਾ ਸਮਾ ਹੈ। ਸੋ ਇਸ ਤਰ੍ਹਾਂ ਖਾਲਸਾ ਜੀ ਆਪਣੇ ਵਰਗੀ ਕੀਮਤ ਕਿਹੜੀ ਪਵਾਈ ਹੈ, ਆਪ ਜਗਤ ਗੁਰੂ ਸਮੁੰਦਰ ਦੁੱਧ ਜਗਤ ਗੁਰੂ ਦੁੱਧ ਰੂਪ ਹਨ ਤੇ ਗੁਰੂ ਅੰਗ ਦੇ ਸੱਚੇ ਪਾਤਸ਼ਾਹੀ ਜਲ ਰੂਪ ਹਨ, ਜਲ ਰੂਪ ਨੇ ਆਪਣੇ ਆਪ ਨੂੰ ਦੁੱਧ ਰੂਪ ਬ੍ਰਹਮ ਗੁਰੂ ਨਾਨਕ ਦੇਵ ਚ ਮਿਲਾ ਦਿੱਤਾ ਹੈ, ਆਪਣੇ ਵਰਗੀ ਕੀਮਤ ਪਵਾਤੀ, ਸਾਰੀ ਦੁਨੀਆ ਚਰਨ ਤੇ ਪਾ ਦਿੱਤੀ। ਆਵਟਣ ਆਪੇ ਖਵੇ, ਸਿੱਖ ਦਾ ਕੰਮ ਕੀ ਆ, ਆਵਟਣ ਆਪੇ ਖਵੇ। ਜੇ ਕੋਈ ਬਾਹਰੋਂ ਆ ਕੇ ਨਿੰਦਿਆ ਕਰਦਾ ਹੈ, ਉਬਾਲਾ ਦਿੰਦਾ ਹੈ ਤਰਕ ਮਾਰਨ ਰੂਪ ਕਿ ਤੇਰਾ ਗੁਰੂ ਕੀ ਹੈ, ਤੈਨੂੰ ਦਿੱਤਾ ਕੱਖ ਨੀ, ਆਪੇ ਖਵੇ, ਆਪਣੇ ਤੇ ਸਹਾਰਨਾ, ਗੁਰੂ ਤੇ ਦੋਸ਼ ਨਾ ਰੋਪਣਾ ਕਰ। ਜਿਵੇਂ ਭਾਈ ਗੜੀਏ ਜੀ ਨੇ ਸਹਾਰ ਲਿਆ, ਦੌਲੇ ਸ਼ਾਹ ਫਕੀਰ ਹੈ, ਕਹਿਣ ਸੰਕਲਪ ਕੀਤਾ ਕਿ ਗੁਰੂ ਕਾ ਸਿੱਖ ਹੈ ਛੇਵੇਂ ਪਾਤਸ਼ਾਹ ਦਾ, ਇਹ ਟੁੱਟੀ ਜੁੱਤੀ ਹੈ, ਮੈਂ ਹੀ ਦੇ ਦੇਵਾਂ। ਬ੍ਰਹਮ ਗਿਆਨ ਸੀ ਭਾਈ ਗੜੀਆ ਜੀ, ਉਸ ਵੇਲੇ ਸੰਕਲਪ ਜਾਣ ਲਿਆ, ਭਾਈ ਨੇ ਚਿਹਰਾ ਉੱਧਰ ਨੂੰ ਕਰ ਲਿਆ, ਕਹਿਣ ਲੱਗਾ